ਸਤਿ ਸ਼੍ਰੀ ਅਕਾਲ ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਇਜ਼ਰਾਈਲ ਅਤੇ ਹਮਾਸ ਦੇ ਵਿੱਚ ਜੰਗ 19ਵੇਂ ਦਿਨ ਵੀ ਜਾਰੀ। ਗਾਜ਼ਾ ਦੀਆਂ ਇਮਾਰਤਾਂ ਮਲਬੇ ਦੇ ਵਿੱਚ ਹੋਈਆਂ ਤਬਦੀਲ। ਇਜ਼ਰਾਈਲ ਨੇ ਤੇਜ਼ ਕੀਤੇ ਹਵਾਈ ਹਮਲੇ। ਹਮਾਸ ਦੀ ਕੈਦ ਵਿੱਚੋਂ ਛੁੱਟ ਕੇ ਆਈ ਇਜ਼ਰਾਈਲੀ ਨਾਗਰਿਕ ਨੇ ਬਿਆਨ ਕੀਤਾ ਦਰਦ, ਕਿਹਾ ਸੁਰੰਗ ਦੇ ਵਿੱਚ ਬਤੀਤ ਕੀਤੀ ਨਰਕ ਭਰੀ ਜ਼ਿੰਦਗੀ। ਆਈਸਲੈਂਡ ਦੀ ਪ੍ਰਧਾਨ ਮੰਤਰੀ ਸਮੇਤ ਦੇਸ਼ ਦੀਆਂ ਔਰਤਾਂ ਗਈਆਂ ਹੜਤਾਲ ਉੱਤੇ। ਲਿੰਗ ਅਤੇ ਤਨਖਾਹ ਸਮਾਨਤਾ ਦੀ ਮੰਗ ਲਈ ਚੁੱਕਿਆ ਵੱਡਾ ਕਦਮ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇਜ਼ਰਾਈਲ ਅਤੇ ਹਮਾਸ ਦੇ ਵਿੱਚ ਚੱਲ ਰਹੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਜੰਗ ਦੇ ਵਿੱਚ ਹੁਣ ਤੱਕ ਹਜ਼ਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਉੱਥੇ ਹੀ ਇਜ਼ਰਾਈਲ ਨੇ ਗਾਜ਼ਾ ਪੱਟੀ ਉੱਤੇ ਹਵਾਈ ਹਮਲਿਆਂ ਨੂੰ ਵੀ ਤੇਜ਼ ਕਰ ਦਿੱਤਾ ਹੈ। ਇਹਨਾਂ ਹਮਲਿਆਂ ਦੇ ਵਿੱਚ ਕਈ ਇਮਾਰਤਾਂ ਢਹਿ ਢੇਰੀ ਹੋ ਗਈਆਂ ਨੇ, ਜਿਸ ਕਾਰਨ ਕਈ ਪਰਿਵਾਰ ਮਲਬੇ ਹੇਠਾਂ ਅਜੇ ਵੀ ਦਬੇ ਹੋਏ ਨੇ। ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਸੈਂਕੜੇ ਫਲਸਤੀਨੀਆਂ ਦੀ ਮੌਤ ਹੋਈ ਹੈ ਅਤੇ ਬੰਬਾਂ ਦੇ ਨੁਕਸਾਨ ਅਤੇ ਬਿਜਲੀ ਦੀ ਘਾਟ ਕਾਰਨ ਮੈਡੀਕਲ ਸਹੂਲਤਾਂ ਬੰਦ ਕਰ ਦਿੱਤੀਆਂ ਗਈਆਂ ਨੇ। ਦਹਾਕਿਆਂ ਤੋਂ ਚਲੇ ਆ ਰਹੇ ਇਜ਼ਰਾਈਲ ਫਲਸਤੀਨ ਯੁੱਧ ਦੇ ਵਿੱਚ ਬੰਬ ਧਮਾਕਿਆਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ, ਜੋ ਗਾਜ਼ਾ ਦੇ ਵਿੱਚ ਜਾਨ ਮਾਲ ਦਾ ਹੋਰ ਵੀ ਵੱਡਾ ਨੁਕਸਾਨ ਦਰਸਾਉਂਦੀਆਂ ਨੇ। ਇਜ਼ਰਾਈਲੀ ਫੌਜ ਨੇ ਹਮਾਸ ਨੂੰ ਕੁਚਲਣ ਦੇ ਲਈ ਜ਼ਮੀਨੀ ਹਮਲੇ ਸ਼ੁਰੂ ਕਰ ਦਿੱਤੇ ਨੇ। 7 ਅਕਤੂਬਰ ਨੂੰ ਦੱਖਣੀ ਇਜ਼ਰਾਈਲ ਦੇ ਕਸਬਿਆਂ ਉੱਤੇ ਹਮਾਸ ਵੱਲੋਂ ਕੀਤੇ ਗਏ ਵਿਨਾਸ਼ਕਾਰੀ ਹਮਲਿਆਂ ਤੋਂ ਬਾਅਦ ਇਜ਼ਰਾਈਲ ਨੇ ਕਾਰਵਾਈ ਕਰਦਿਆਂ ਗਾਜ਼ਾ ਦੇ 2.3 ਮਿਲੀਅਨ ਲੋਕ ਭੋਜਨ, ਪਾਣੀ ਅਤੇ ਦਵਾਈ ਦੀ ਘਾਟ ਨਾਲ ਜੂਝਣ ਲਈ ਮਜਬੂਰ ਕਰ ਦਿੱਤੇ ਨੇ। ਗਾਜ਼ਾ ਦੇ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਪਿਛਲੇ ਦਿਨੀ ਇਜ਼ਰਾਈਲੀ ਹਵਾਈ ਹਮਲਿਆਂ ਦੇ ਵਿੱਚ ਘੱਟੋ-ਘੱਟ 704 ਲੋਕ ਮਾਰੇ ਗਏ। ਇਹਨਾਂ ਦੇ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਨੇ। ਵਾਸ਼ਿੰਗਟਨ ਦੇ ਵਿੱਚ ਵਾਈਟ ਹਾਊਸ ਦੀ ਰਾਸ਼ਟਰੀ ਸੁਰੱਖਿਆ ਪਰਿਸ਼ਦ ਦੇ ਬੁਲਾਰੇ ਜੌਨ ਕਿਰਬੀ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਅਮਰੀਕਾ ਵੀ ਉਸ ਇੱਕ ਦਿਨ ਦੇ ਵਿੱਚ ਹੋਈਆਂ ਮੌਤਾਂ ਦੀ ਪੁਸ਼ਟੀ ਨਹੀਂ ਕਰ ਸਕਿਆ, ਜਦਕਿ ਇਜ਼ਰਾਈਲ ਨੇ ਕਿਹਾ ਹੈ ਕਿ ਉਸਨੇ ਪਿਛਲੇ ਕੁਝ ਦਿਨਾਂ ਦੇ ਵਿੱਚ 400 ਹਵਾਈ ਹਮਲੇ ਕੀਤੇ, ਜਿਸ ਦੇ ਵਿੱਚ ਹਮਾਸ ਦੇ ਕਮਾਂਡਰ ਮਾਰੇ ਗਏ ਨੇ। ਇਜ਼ਰਾਈਲ ਨੇ ਇੱਕ ਦਿਨ ਪਹਿਲਾਂ 320 ਹਮਲਿਆਂ ਦੀ ਸੂਚਨਾ ਵੀ ਦਿੱਤੀ ਸੀ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਤਾਰੇਸ ਦੀਆਂ ਟਿੱਪਣੀਆਂ ਉੱਤੇ CAM ਨੇ ਨਾਰਾਜ਼ਗੀ ਜ਼ਾਹਿਰ ਕੀਤੀ। ਗੁਤਾਰੇਸ ਨੇ 7 ਅਕਤੂਬਰ ਦੇ ਹਮਾਸ ਕਤਲੇਆਮ ਲਈ ਇਜ਼ਰਾਈਲ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਦੇ ਵਿੱਚ 1400 ਇਜ਼ਰਾਈਲੀ ਬੇਰਹਿਮੀ ਨਾਲ ਕਤਲ ਕੀਤੇ ਗਏ ਅਤੇ 200 ਤੋਂ ਵੱਧ ਬੰਧਕ ਬਣਾਏ ਗਏ। ਗੁਤਾਰੇਸ ਨੇ ਇਸ ਬਿਆਨ ਤੋਂ ਬਾਅਦ ਇਜ਼ਰਾਈਲ ਭੜਕ ਚੁੱਕਿਆ ਅਤੇ ਇਜ਼ਰਾਈਲ ਦੇ ਰਾਜਦੂਤ ਗਿਲਾਡ ਏਡਰਾਨ ਨੇ ਤੁਰੰਤ ਗੁਤਾਰੇਸ ਦੇ ਅਸਤੀਫੇ ਦੀ ਮੰਗ ਕੀਤੀ। I want to remind and maybe explain why there was a need to cancel the meeting, because I've been serving here for the last 3 years, and I saw and I felt the impartiality of the Secretary General and how he gives the feelings that he doesn't care for this, how he doesn't really care. Expressing empty words is not enough. He doesn't really care for the suffering of the Israeli civilians. But this morning, when he started his speech at the Security Council by saying that Hamas attacks did not happen in a vacuum, this is really something that every decent person, it should be unfathomable for each and every one of us. Mr. Secretary General, the UN was established to prevent atrocities, to prevent such atrocities like the barbaric atrocities that Hamas committed. But the UN is failing. The UN is failing, and you, Mr. Secretary General, have lost all morality and impartiality. Because when you say those terrible words that these heinous attacks did not happen in a vacuum, you are tolerating terrorism. And by tolerating terrorism, you are justifying terrorism. Hamas, as the minister explained, beheaded
babies, burned families, raped women, abducted kids, babies, Holocaust survivors. And the SG is blaming the victim? You are blaming Israel? This is a pure blood libel. This is a pure blood libel, and I think that the Secretary General must resign, because from now on, ਹਮਾਸ ਵੱਲੋਂ ਰਿਹਾ ਕੀਤੇ ਗਏ 2 ਕੈਦੀਆਂ ਦੇ ਵਿੱਚੋਂ ਇੱਕ ਯੋਚੇਵੇਡ ਲੈਫਿਸਟਿਸ ਨੇ ਆਪਣੇ ਨਾਲ ਬੀਤੀ ਜ਼ੁਲਮ ਦੀ ਦਾਸਤਾਨ ਬਿਆਨ ਕੀਤੀ। ਇਸ ਸਮੇਂ ਉਹ ਤੇਲ ਅਵੀਵ ਦੇ ਹਸਪਤਾਲ ਦੇ ਵਿੱਚ ਹਨ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਸਨੇ ਕਿਹਾ ਹੈ ਕਿ ਹਮਾਸ ਲੜਾਕਿਆਂ ਦੀ ਕੈਦ ਵਿੱਚ ਉਸਨੇ ਨਰਕ ਭਰੀ ਜ਼ਿੰਦਗੀ ਬਤੀਤ ਕੀਤੀ। ਇਜ਼ਰਾਈਲੀ ਫੌਜ ਦੇ ਮੁਤਾਬਕ 7 ਅਕਤੂਬਰ ਤੋਂ ਹੁਣ ਤੱਕ ਹਮਾਸ ਨੇ ਘੱਟੋ-ਘੱਟ 222 ਲੋਕਾਂ ਨੂੰ ਕੈਦ ਕਰਕੇ ਰੱਖਿਆ ਹੈ। ਲੈਵਿਸਟਿਸ ਨੇ ਦੱਸਿਆ ਹੈ ਕਿ ਉਸ ਨੂੰ ਇੱਕ ਸੁਰੰਗ ਦੇ ਵਿੱਚ ਰੱਖਿਆ ਗਿਆ ਅਤੇ ਤਸੀਹੇ ਦਿੱਤੇ ਗਏ। ਉਹਨਾਂ ਦੀ ਧੀ ਸ਼ੋਰੋਨ ਨੇ ਪੂਰਾ ਵਰਤਾਰਾ ਮੀਡੀਆ ਦੇ ਨਾਲ ਸਾਂਝਾ ਕੀਤਾ। My mom is telling the horrific stories. She's saying that many people, a swarm of people came through the fence. The fence cost 2.5 billion shekels and it didn't help even a little bit. My mom is saying that she was taken on the back of a motorbike with her body, with her legs on one side and her head on another side. That she was taken through the plowed fields with a man in front on one side and a man behind her, and that while she was being taken, she was hit by sticks by Shabab. Yeah, Shabab people. Until they reached the tunnels. There they walked for a few kilometers on the wet ground. There are a huge network of tunnels underneath. It looks like a spider web. ਉਧਰ ਕਸ਼ਮੀਰ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਮੁੜ ਤੋਂ ਇੱਕ ਦੂਜੇ ਨਾਲ ਉਲਝਦੇ ਨਜ਼ਰ ਆ ਰਹੇ ਨੇ। ਸੁਰੱਖਿਆ ਪਰਿਸ਼ਦ ਦੀ ਬੈਠਕ ਦੇ ਵਿੱਚ ਭਾਰਤ ਨੇ ਕਿਹਾ ਹੈ ਕਿ ਉਹ ਪਾਕਿਸਤਾਨ ਦੇ ਵੱਲੋਂ ਕਸ਼ਮੀਰ ਦੇ ਜ਼ਿਕਰ ਨੂੰ ਕੋਈ ਮਹੱਤਵ ਨਹੀਂ ਦੇਵੇਗਾ ਅਤੇ ਨਾ ਹੀ ਕੋਈ ਜਵਾਬ ਦੇਵੇਗਾ। ਸੰਯੁਕਤ ਰਾਸ਼ਟਰ ਵਿੱਚ ਭਾਰਤ ਦੇ ਉਪ ਸਥਾਈ ਪ੍ਰਤੀਨਿਧ ਆਰ ਰਵਿੰਦਰਾ ਨੇ ਇਹ ਬਿਆਨ ਦਿੱਤਾ। ਸੰਯੁਕਤ ਰਾਸ਼ਟਰ ਦੇ ਵਿੱਚ ਪਾਕਿਸਤਾਨ ਦੇ ਰਾਜਦੂਤ ਮੁਨੀਰ ਅਕਰਮ ਨੇ ਪੱਛਮੀ ਏਸ਼ੀਆ ਦੀ ਸਥਿਤੀ ਉੱਤੇ ਸੁਰੱਖਿਆ ਪਰਿਸ਼ਦ ਦੀ ਬੈਠਕ ਵਿੱਚ ਕਸ਼ਮੀਰ ਦਾ ਜ਼ਿਕਰ ਕੀਤਾ ਸੀ। ਹੁਣ ਤੁਹਾਨੂੰ ਵਿਖਾਉਂਦੇ ਹਾਂ ਕਿ ਕਸ਼ਮੀਰ ਦੇ ਮੁੱਦੇ ਉੱਤੇ ਭਾਰਤ ਅਤੇ ਪਾਕਿਸਤਾਨ ਕਿਸ ਤਰ੍ਹਾਂ ਉਲਝੇ। Colonial powers have portrayed national liberation movements as terrorism. Some in this council have offered protection to their allies who are oppressing occupied peoples in Palestine and in Kashmir. Under the UN Charter, states have the right of self-defense against attacks on their sovereignty and territorial integrity. Yet, a state which is in forcible occupation of a foreign territory cannot invoke the right to self-defense against those whose territory it has illegally occupied. Mr. President, the perpetuation of Israeli occupation will not bring peace to the Holy Land. Durable peace will emerge from the internationally agreed two-state solution and from the creation of a secure, viable, contiguous and sovereign state of Palestine on the basis of the pre-June 1967 borders with Al-Quds al-Sharif as its capital. Before I end, there was a remark of habitual nature by one delegation referring to union territories that are integral and inalienable part of my country. I would treat these remarks with contempt they deserve and not dignify them with a response in the interest of time. ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਇਜ਼ਰਾਈਲ ਹਮਾਸ ਯੁੱਧ ਉੱਤੇ ਦੋਵਾਂ ਦੇ ਵੱਲੋਂ ਵਿਚਾਰ ਵਟਾਂਦਰਾ ਕੀਤਾ ਗਿਆ। ਆਪਣੇ ਭਾਸ਼ਣ ਦੇ ਵਿੱਚ ਨੇਤਨਯਾਹੂ ਨੇ ਕਿਹਾ ਹੈ ਕਿ 7 ਅਕਤੂਬਰ ਨੂੰ ਹਮਾਸ ਨੇ ਇਜ਼ਰਾਈਲ ਵਿਰੁੱਧ ਜੰਗ ਛੇੜ ਦਿੱਤੀ ਸੀ। ਇਹ 9/11 ਤੋਂ ਬਾਅਦ ਦੁਨੀਆ ਦਾ ਸਭ ਤੋਂ ਭੈੜਾ ਹਮਲਾ ਸੀ।
ਇਹ ਸਰਬਨਾਸ਼ ਤੋਂ ਬਾਅਦ ਯਹੂਦੀ ਵਿਰੋਧੀ ਹਿੰਸਾ ਦੀ ਸਭ ਤੋਂ ਭੈੜੀ ਕਾਰਵਾਈ ਸੀ। On October 7th, Hamas waged war at Israel. It was the worst terrorist attack the world has known since 9/11, but for Israel, proportionately, it was like 20 9/11s. It was the worst act of anti-Semitic violence since the Holocaust. I described to you some of the horrors. It's impossible to describe all of them. Jewish children hid in attics from these monsters, and they were found and butchered. As in Babi Yar, Jews were machine gunned in killing pits. Hamas butchered, Hamas beheaded, Hamas burned babies alive, Hamas raped, Hamas kidnapped hostages, over 200, babies, children, elderly, Holocaust survivors. We are in a war between barbarism and civilization. Chancellor Scholz, who visited Israel, said that Hamas are the new Nazis. And as in the Second World War, when the Allies fully supported the French anti-Nazi resistance, today the international community is uniting in support of Israel. For Hamas, barbarism not only threatens the Jews, it threatens the Middle East, it threatens the region, it threatens Europe, it threatens the world. Hamas is the test case of civilization against barbarism. Mr. President, you and the French people have known the horror of terrorism. You experienced it in Nice and Lyon, in Paris. You refuse to tolerate this threat. And the people of Israel refuse to have ISIS in a terror enclave on its border. I have to explain, this is not an enclave of ISIS thousands of kilometers away from Europe. It's ISIS. ਬੰਗਲਾਦੇਸ਼ ਦੇ ਵਿਦਵਾਨਾਂ ਨੇ ਆਪਣੇ ਦੇਸ਼ ਦੇ ਵਿੱਚ ਧਾਰਮਿਕ ਕੱਟੜਵਾਦ ਦਾ ਵਿਰੋਧ ਕੀਤਾ। ਉਹਨਾਂ ਆਖਿਆ ਕਿ ਦੇਸ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਧਾਰਮਿਕ ਕੱਟੜਵਾਦ ਲਈ ਕੋਈ ਥਾਂ ਨਹੀਂ ਹੈ। ਉਹਨਾਂ ਨੇ ਹਰ ਤਰ੍ਹਾਂ ਦੇ ਕੱਟੜਵਾਦ ਦਾ ਮੁਕਾਬਲਾ ਕਰਨ ਲਈ ਵੱਖ-ਵੱਖ ਤਰੀਕਿਆਂ ਨਾਲ ਭਾਰਤ ਦੇ ਸਮਰਥਨ ਦਾ ਵੀ ਐਲਾਨ ਕੀਤਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸ਼ੇਖ ਹਸੀਨਾ ਦੀ ਅਗਵਾਈ ਵਾਲੀ ਸਰਕਾਰ ਬੰਗਲਾਦੇਸ਼ ਦੇ ਵਿੱਚ ਕੱਟੜਪੰਥੀ ਸੰਗਠਨਾਂ ਨੂੰ ਉਖਾੜਨ ਦੇ ਲਈ ਕੰਮ ਕਰ ਰਹੀ ਹੈ। Government of India and government of Bangladesh take necessary action against terrorism jointly, like Bangladesh government banned Jamaat Islam, ISIS, and their political activities. Bangladesh government gave a keen eye to the activities of terrorism, and India helped this technology. अभी जमात इस्लाम बांग्लादेश को बैन किया। अभी बांग्लादेश इलेक्शन में जमात इस्लाम बांग्लादेश अभी इलेक्शन में भी है, अभी उन लोगों एक्सरसाइज नहीं कर रहा है। यह क्यों? इसको बैन किया गया है। अभी उसके साथ और जो है हुजी है, हरकतुल इस्लाम है, अभी अंसारुल्लाह है, ये उन लोगों को भी बैन किया गया है। ਆਈਸਲੈਂਡ ਦੀ ਪ੍ਰਧਾਨ ਮੰਤਰੀ ਨੇ ਦੇਸ਼ ਦੀਆਂ ਔਰਤਾਂ ਵਿਰੁੱਧ ਅਸਮਾਨ ਤਨਖਾਹ ਅਤੇ ਲਿੰਗ ਆਧਾਰਿਤ ਹਿੰਸਾ ਨੂੰ ਖਤਮ ਕਰਨ ਦੇ ਸੱਦੇ ਲਈ ਇੱਕ ਦਿਨ ਦੀ ਹੜਤਾਲ ਕੀਤੀ। ਇਸ ਹੜਤਾਲ ਨੂੰ 24 ਅਕਤੂਬਰ 1975 ਨੂੰ ਵਾਪਰੀ ਅਜਿਹੀ ਘਟਨਾ ਤੋਂ ਬਾਅਦ ਔਰਤਾਂ ਵੱਲੋਂ ਚੁੱਕਿਆ ਗਿਆ ਸਭ ਤੋਂ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਦਰਅਸਲ 1975 ਦੇ ਵਿੱਚ 90% ਔਰਤਾਂ ਨੇ ਕੰਮ ਵਾਲੀ ਥਾਂ ਤੇ ਵਿਤਕਰਾ ਹੋਣ ਕਾਰਨ ਸਾਫ਼ ਸਫਾਈ ਕਰਨ ਜਾਂ ਬੱਚਿਆਂ ਦੀ ਦੇਖਭਾਲ ਕਰਨ ਤੋਂ ਇਨਕਾਰ ਕਰ ਦਿੱਤਾ। 3,40,000 ਦੀ ਆਬਾਦੀ ਵਾਲੇ ਆਈਸਲੈਂਡ ਨੂੰ 14 ਸਾਲਾਂ ਤੋਂ ਦੁਨੀਆ ਦਾ ਸਭ ਤੋਂ ਵੱਧ ਲਿੰਗ ਸਮਾਨ ਦੇਸ਼ ਮੰਨਿਆ ਗਿਆ ਹੈ। ਆਈਸਲੈਂਡ ਦੀ ਪ੍ਰਧਾਨ ਮੰਤਰੀ ਕੈਟਰੀਨ ਨੇ ਕਿਹਾ ਹੈ ਕਿ ਉਹ ਔਰਤ ਦਿਵਸ ਦੀ ਛੁੱਟੀ ਦੇ ਹਿੱਸੇ ਵਜੋਂ ਹੜਤਾਲ ਉੱਤੇ ਘਰ ਹੀ ਰਹੇਗੀ ਅਤੇ ਉਮੀਦ ਕਰਦੀ ਹੈ ਕਿ ਉਹਨਾਂ ਦੇ ਮੰਤਰੀ ਮੰਡਲ ਦੀਆਂ ਹੋਰ ਔਰਤਾਂ ਵੀ ਅਜਿਹਾ ਕਰਨਗੀਆਂ। ਉਹਨਾਂ ਕਿਹਾ ਹੈ ਕਿ ਅਸੀਂ ਅਜੇ ਵੀ ਪੂਰੀ ਲਿੰਗ ਸਮਾਨਤਾ ਦੇ ਆਪਣੇ ਟੀਚੇ ਉੱਤੇ ਨਹੀਂ ਪਹੁੰਚੇ ਹਾਂ ਅਤੇ ਅਸੀਂ ਅਜੇ ਵੀ ਲਿੰਗ ਆਧਾਰਿਤ ਤਨਖਾਹ ਅਸਮਾਨਤਾ ਦਾ ਸਾਹਮਣਾ ਕਰ ਰਹੇ ਹਾਂ ਜੋ ਕਿ 2023 ਦੇ ਵਿੱਚ ਅਸਵੀਕਾਰਨਯੋਗ ਹੈ। ਅਸੀਂ ਅਜੇ ਵੀ ਲਿੰਗ ਆਧਾਰਿਤ ਹਿੰਸਾ ਦਾ ਸਾਹਮਣਾ ਕਰਦੇ ਹਾਂ ਜਿਸ ਨਾਲ ਨਜਿੱਠਣਾ ਮੇਰੀ ਸਰਕਾਰ ਦੀ ਤਰਜੀਹ ਹੈ। ਆਯੋਜਕਾਂ ਨੇ ਇੱਕ ਦਿਨ ਦੀ ਹੜਤਾਲ ਵਿੱਚ ਔਰਤਾਂ ਨੂੰ ਤਨਖਾਹ ਵਾਲੇ ਅਤੇ ਬਿਨਾਂ ਤਨਖਾਹ ਵਾਲੇ ਕੰਮ ਤੋਂ ਦੂਰ ਰਹਿਣ ਦਾ ਸੱਦਾ ਦਿੱਤਾ। ਔਰਤਾਂ ਦੇ ਦਬਦਬੇ ਵਾਲੇ ਕਰਮਚਾਰੀਆਂ ਵਾਲੇ ਸਕੂਲਾਂ ਅਤੇ ਸਿਹਤ ਕੇਂਦਰਾਂ ਨੇ ਕਿਹਾ ਹੈ ਕਿ ਉਹ ਹੜਤਾਲ ਨਾਲ ਬਹੁਤ ਪ੍ਰਭਾਵਿਤ ਹੋਣਗੇ। ਰਾਸ਼ਟਰੀ ਪ੍ਰਸਾਰਕ
ਆਰਯੂਬੀ ਨੇ ਕਿਹਾ ਹੈ ਕਿ ਉਸਨੇ ਇੱਕ ਦਿਨ ਦੇ ਲਈ ਟੀਵੀ ਅਤੇ ਰੇਡੀਓ ਪ੍ਰਸਾਰਣ ਨੂੰ ਬੰਦ ਕਰ ਦਿੱਤਾ ਹੈ। ਇਸ ਸਮੇਂ ਬਰਾਬਰਤਾ ਦੇ ਅਧਿਕਾਰ ਲਈ ਔਰਤਾਂ ਵੱਲੋਂ ਆਈਸਲੈਂਡ ਵਿੱਚ ਹੜਤਾਲ ਕੀਤੀ ਗਈ ਹੈ। ਤੇ ਉਧਰ ਪਾਕਿਸਤਾਨ ਦੇ ਵਿੱਚ ਆਮ ਚੋਣਾਂ ਦੇ ਲਈ ਸਿਆਸਤ ਗਰਮਾਈ ਹੋਈ ਹੈ। ਪਾਕਿਸਤਾਨ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਅਨਵਾਰੁਲ ਹਕ ਕਾਕੜ ਦਾ ਚੋਣਾਂ ਸੰਬੰਧੀ ਬਿਆਨ ਆਇਆ। ਕਾਕੜ ਨੇ ਆਸ ਪ੍ਰਗਟਾਈ ਹੈ ਕਿ ਚੋਣ ਕਮਿਸ਼ਨ ਜਲਦੀ ਹੀ ਚੋਣਾਂ ਦੀ ਤਰੀਕ ਦਾ ਐਲਾਨ ਕਰੇਗਾ। ਉਨ੍ਹਾਂ ਕਿਹਾ ਹੈ ਕਿ ਅਗਲੀਆਂ ਆਮ ਚੋਣਾਂ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਲਈ ਬਰਾਬਰ ਮੌਕੇ ਮੁਹੱਈਆ ਹੋਣਗੇ। ਪਾਕਿਸਤਾਨ ਚੋਣ ਕਮਿਸ਼ਨ ਨੇ ਪਿਛਲੇ ਮਹੀਨੇ ਕਿਸੇ ਤਰੀਕ ਦਾ ਐਲਾਨ ਕੀਤੇ ਬਿਨਾਂ ਕਿਹਾ ਸੀ ਕਿ ਆਮ ਚੋਣਾਂ ਜਨਵਰੀ 2024 ਦੇ ਅਖੀਰਲੇ ਹਫ਼ਤੇ ਵਿੱਚ ਹੋਣਗੀਆਂ। ਕਾਕੜ ਨੇ ਕਿਹਾ ਹੈ ਕਿ ਅਜਿਹਾ ਲੱਗ ਰਿਹਾ ਹੈ ਕਿ ਜਲਦੀ ਹੀ ਚੋਣਾਂ ਦੀ ਤਰੀਕ ਦਾ ਐਲਾਨ ਹੋ सकता है। इलेक्शन इंशाल्लाह गहमा गहमी हो गई है। मुझे तो लगता है कि इलेक्शन के बहुत जल्द डेट अनाउंस हो जाएगा। मैं और आप इकट्ठे वोट देने जाएंगे। हम ये नहीं चाहते कि कोई भी पॉलिटिकल पार्टी एंटिटी और उससे जुड़े हुए प्लेयर्स वो पॉलिटिकल प्रोसेस से बाहर हों अनटिल एंड अनलेस इट इज़ द जुडिशल कंक्लूजन। अगर अदालती फैसलों के तहत मुझ पे पाबंदी लग जाती है, आप पे लग जाती है, दुरुस्त या गलत, बहरहाल इस निज़ाम के तहत हमें उसको तस्लीम करना पड़ता है। हम एक्सरसाइज कर रहे हैं उन अफगान्स की जो गैर कानूनी तौर पे 40 साल से 45 साल से यहाँ मुकीम है और वो भी हमारे दुश्मन नहीं है। हम ये अर्ज कर रहे हैं कि वो वापस जाएं, अपने मुल्क से पासपोर्ट इशू कराएं, अपने मुल्क से वीज़ा लेकर आए, हमारी तरफ आए, हमारी जो मूवमेंट है वो रेगुलेट हो जाए। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਅਗਲੇ ਸਾਲ ਦੇ ਸ਼ੁਰੂ ਵਿੱਚ ਚੋਣਾਂ ਲੜਨ ਲਈ ਸਵੈ ਨਿਰਲੇਪ ਦੇਸ਼ ਵਾਪਸੀ ਤੋਂ ਬਾਅਦ ਪਹਿਲੀ ਵਾਰ ਅਦਾਲਤ ਵਿੱਚ ਪੇਸ਼ ਹੋਏ। ਸ਼ਰੀਫ ਨੇ ਇਮਰਾਨ ਖਾਨ ਦੀ ਸਰਕਾਰ ਦੇ ਅਧੀਨ ਵਾਪਸੀ ਦੇ ਕਈ ਅਦਾਲਤੀ ਆਦੇਸ਼ਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਬ੍ਰਿਟੇਨ ਦੇ ਵਿੱਚ ਡਾਕਟਰੀ ਦੇਖਭਾਲ ਦਾ ਹਵਾਲਾ ਦੇ ਕੇ 2019 ਦੇ ਵਿੱਚ ਪਾਕਿਸਤਾਨ ਛੱਡ ਦਿੱਤਾ ਸੀ। ਪਰ ਇਮਰਾਨ ਖਾਨ ਦੇ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਸ਼ਰੀਫ ਨੇ ਜਨਵਰੀ 2024 ਵਿੱਚ ਚੋਣਾਂ ਤੋਂ ਪਹਿਲਾਂ ਇੱਕ ਹੋਰ ਸਿਆਸੀ ਵਾਪਸੀ ਸ਼ੁਰੂ ਕੀਤੀ ਹੈ। ਜਦੋਂ ਸ਼ਰੀਫ ਰਾਜਧਾਨੀ ਇਸਲਾਮਾਬਾਦ ਦੀ ਭ੍ਰਿਸ਼ਟਾਚਾਰ ਅਦਾਲਤ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਤੋਸ਼ਾਖਾਨਾ ਮਾਮਲੇ ਵਿੱਚ ਜ਼ਮਾਨਤ ਮਿਲ ਗਈ, ਜਿਸ ਤੋਂ ਬਾਅਦ ਨਵਾਜ਼ ਦੇ ਸਮਰਥਕਾਂ ਨੇ ਉਸ ਉੱਤੇ ਫੁੱਲਾਂ ਦਾ ਮੀਂਹ ਵਰ੍ਹਾਇਆ। ਸ਼ਰੀਫ ਦੇ ਵਕੀਲ ਨਸੀਰ ਅਹਿਮਦ ਪੁਟਾ ਨੇ ਦੱਸਿਆ ਕਿ ਅਦਾਲਤ ਇੱਕ ਤਰੀਕ ਤੈਅ ਕਰੇਗੀ ਕਿ ਕਾਰਵਾਈ ਕਦੋਂ ਸ਼ੁਰੂ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਸ਼ਰੀਫ ਨੂੰ ਸਾਰੇ ਮਾਮਲਿਆਂ ਵਿੱਚ ਸੁਰੱਖਿਆਤਮਕ ਜ਼ਮਾਨਤ ਦਿੱਤੀ ਗਈ ਸੀ, ਜਿਸ ਨਾਲ ਗ੍ਰਿਫਤਾਰੀ ਦੇ ਡਰ ਤੋਂ ਬਿਨਾਂ ਉਹਨਾਂ ਦੀ ਘਰ ਵਾਪਸੀ ਦਾ ਰਾਹ ਪੱਧਰਾ ਹੋ ਗਿਆ ਸੀ। ਉਹਨਾਂ ਦੀ ਵਾਪਸੀ ਸ਼ਕਤੀਸ਼ਾਲੀ ਫੌਜੀ ਅਦਾਰੇ ਨਾਲ ਹੋਏ ਸਮਝੌਤੇ ਨਾਲ ਸੰਭਵ ਹੋ ਸਕਦੀ ਸੀ। ਸ਼ਰੀਫ ਦੀ ਵਾਪਸੀ ਬਾਰੇ ਉਹਨਾਂ ਦੀ ਪਾਰਟੀ ਕਈ ਮਹੀਨਿਆਂ ਤੋਂ ਚਰਚਾ ਕਰ ਰਹੀ ਹੈ ਤੇ ਉਸ ਦੀ ਵਾਪਸੀ ਨੂੰ ਇਸ ਆਸ ਵਜੋਂ ਵੀ ਵੇਖਿਆ ਜਾ ਰਿਹਾ ਹੈ ਕਿ ਉਹ ਪਾਕਿਸਤਾਨ ਦੀ ਡਾਮਾਡੋਲ ਅਰਥ ਵਿਵਸਥਾ ਨੂੰ ਲੀਹ ਉੱਤੇ ਲਿਆਉਣਗੇ। ਸ਼ਰੀਫ 3 ਵਾਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਪਰ ਕਦੇ ਵੀ ਪੂਰਾ ਕਾਰਜਕਾਲ ਉਹ ਨਹੀਂ ਕਰ ਸਕੇ। ਉਸ ਦੇ ਮੁੱਖ ਵਿਰੋਧੀ ਇਮਰਾਨ ਖਾਨ, ਜੋ ਪਾਕਿਸਤਾਨ ਦੇ ਵਿੱਚ ਬਹੁਤ ਮਸ਼ਹੂਰ ਨੇ, ਖਾਸ ਕਰਕੇ ਨੌਜਵਾਨ ਆਬਾਦੀ ਵਿੱਚ ਹਾਲ ਹੀ ਦੇ ਵਿੱਚ ਸਰਕਾਰੀ ਦਸਤਾਵੇਜ਼ ਲੀਕ ਕਰਨ ਦੇ ਦੋਸ਼ ਦੇ ਵਿੱਚ ਦੋਸ਼ੀ ਉਹਨਾਂ ਨੂੰ ਠਹਿਰਾਇਆ ਗਿਆ ਸੀ। ਦੱਸ ਦਈਏ ਕਿ ਇਮਰਾਨ ਖਾਨ ਦੇ ਹੱਕ ਦੇ ਵਿੱਚ ਪਾਕਿਸਤਾਨ ਦੀ ਜੋ ਆਬਾਦੀ ਹੈ ਉਹ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਸਮਰਥਨ ਕਰ ਰਹੀ ਹੈ। ਪਾਕਿਸਤਾਨ ਇੰਟਰਨੈਸ਼ਨਲ 에ਅਰਲਾਈਨਸ ਤੇਲ ਦੀ ਘਾਟ ਅਤੇ ਵਿੱਤੀ ਸੰਕਟ ਕਾਰਨ ਬੰਦ ਹੋਣ ਦੀ ਕਗਾਰ ਉੱਤੇ ਹੈ। ਦੇਸ਼ ਦੇ ਵਿੱਚ ਪਿਛਲੇ 10 ਦਿਨਾਂ ਵਿੱਚ 300 ਤੋਂ ਵੱਧ ਉਡਾਣਾਂ ਰੱਦ ਹੋ ਚੁੱਕੀਆਂ ਨੇ। ਇੱਕ ਰਾਸ਼ਟਰੀ ਕੈਰੀਅਰ ਦੇ ਬੁਲਾਰੇ ਨੇ ਇਸ ਦੀ ਪੁਸ਼ਟੀ ਕੀਤੀ। ਪਾਕਿਸਤਾਨ 에ਅਰਲਾਈਨ ਨੂੰ ਸ਼ਾਇਦ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਖਰਾਬ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਕਿਸਤਾਨ ਸਟੇਟ ਆਇਲ ਨੇ ਬਕਾਇਆ ਰਕਮ ਦਾ ਭੁਗਤਾਨ ਨਾ ਕਰਨ ਉੱਤੇ ਤੇਲ ਦੀ ਸਪਲਾਈ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇਸ ਕਦਮ ਦੇ ਨਾਲ 에ਅਰਲਾਈਨ ਨੂੰ 14 ਅਕਤੂਬਰ ਤੋਂ ਅੰਤਰਰਾਸ਼ਟਰੀ ਮਾਰਗਾਂ ਉੱਤੇ 134 ਸਮੇਤ 322 ਉਡਾਣਾਂ ਰੱਦ ਕਰਨੀਆਂ ਪਈਆਂ ਨੇ। ਬੁਲਾਰੇ ਮੁਤਾਬਕ ਬੀਤੇ ਦਿਨ ਕੁੱਲ 51 ਉਡਾਣਾਂ ਰੱਦ ਹੋਈਆਂ ਸਨ। ਪਾਕਿਸਤਾਨ ਦੇ ਵਿੱਚ ਵੱਡੇ ਪੈਮਾਨੇ ਉੱਤੇ ਉਡਾਣਾਂ ਰੱਦ ਹੋਣ ਨਾਲ ਹਜ਼ਾਰਾਂ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 에ਅਰਲਾਈਨਸ ਪ੍ਰਬੰਧਨ ਉਹਨਾਂ ਨੂੰ ਆਪਣੀਆਂ ਉਡਾਣਾਂ ਲਈ ਰਵਾਨਗੀ ਦਾ ਅਸਥਾਈ ਸਮਾਂ ਦੇਣ ਦੇ ਵਿੱਚ ਅਸਮਰਥ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਹੋਰ 에ਅਰਲਾਈਨਸ ਦੇ ਵਿੱਚ ਸੀਟਾਂ ਦੀ ਭਾਲ ਕਰਨ ਲਈ ਮਜਬੂਰ ਹੋਣਾ ਪਿਆ ਹੈ। ਬੁਲਾਰੇ ਨੇ ਕਿਹਾ ਹੈ ਕਿ ਪ੍ਰਬੰਧਨ ਨੇ ਉਡਾਣਾਂ ਦੇ ਰੱਦ ਹੋਣ ਕਾਰਨ ਯਾਤਰੀਆਂ ਨੂੰ ਆਈਆਂ ਮੁਸ਼ਕਲਾਂ ਲਈ ਮੁਆਫੀ ਵੀ ਮੰਗੀ ਹੈ। ਪੋਲੈਂਡ ਦੀਆਂ ਵਿਰੋਧੀ ਪਾਰਟੀਆਂ, ਜਿਨ੍ਹਾਂ ਨੇ ਅਕਤੂਬਰ 15 ਦੀਆਂ ਸੰਸਦੀ ਚੋਣਾਂ ਵਿੱਚ ਸਾਂਝਾ ਬਹੁਮਤ ਹਾਸਲ ਕੀਤਾ ਸੀ, ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਪ੍ਰਧਾਨ ਮੰਤਰੀ ਲਈ ਆਪਣੇ ਉਮੀਦਵਾਰ ਵਜੋਂ ਯੂਰਪੀਅਨ ਕੌਂਸਲ ਦੇ ਸਾਬਕਾ ਪ੍ਰਧਾਨ ਡੋਨਾਲਡ ਟਸਕ ਦੇ ਨਾਲ ਨਵੀਂ ਸਰਕਾਰ ਬਣਾਉਣ ਲਈ ਤਿਆਰ ਹਨ।
ਰਿਪੋਰਟ ਮੁਤਾਬਕ ਸਭ ਤੋਂ ਵੱਡੀ ਵਿਰੋਧੀ ਪਾਰਟੀ ਸਿਵਿਕ ਪਲੇਟਫਾਰਮ ਦੇ ਨੇਤਾ ਟਸਕ ਅਤੇ ਹੋਰ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ। ਇਨ੍ਹਾਂ ਪਾਰਟੀਆਂ ਨੇ ਮਿਲ ਕੇ ਸੰਸਦੀ ਚੋਣ ਦੇ ਵਿੱਚ 54% ਤੋਂ ਵੱਧ ਵੋਟਾਂ ਹਾਸਲ ਕੀਤੀਆਂ ਅਤੇ ਪੋਲੈਂਡ ਦੀ ਸੰਸਦ ਦੇ ਹੇਠਲੇ ਸਦਨ 460 ਸੀਟਾਂ ਵਾਲੇ ਸੇਜਮ ਦੇ ਵਿੱਚ ਇਹਨਾਂ ਨੂੰ 248 ਸੀਟਾਂ ਦਾ ਬਹੁਮਤ ਮਿਲੇਗਾ। ਪੋਲੈਂਡ ਦੀ ਪ੍ਰੈਸ ਏਜੰਸੀ ਦੀ ਰਿਪੋਰਟ ਮੁਤਾਬਕ ਸੱਤਾਧਾਰੀ ਕਾਨੂੰਨ ਅਤੇ ਨਿਆਂ ਪਾਰਟੀ ਜਿਸ ਨੇ ਬਹੁਮਤ ਵੋਟਾਂ ਜਿੱਤੀਆਂ ਪਰ ਬਹੁਮਤ ਤੋਂ ਘੱਟ ਰਹਿ ਗਈ ਹੈ, ਇਸ ਲਈ ਹੁਣ ਉਹਨਾਂ ਦੇ ਕੋਲ ਗੱਠਜੋੜ ਸਾਥੀ ਲੱਭਣ ਦੀ ਸੰਭਾਵਨਾ ਬਹੁਤ ਘੱਟ ਹੈ। 66 ਸਾਲਾ ਟਸਕ 2007 ਤੋਂ 2014 ਤੱਕ ਪ੍ਰਧਾਨ ਮੰਤਰੀ ਵੀ ਰਹੇ। ਪੋਲੈਂਡ ਦੇ ਰਾਸ਼ਟਰਪਤੀ ਆਂਡਰੇਜ਼ ਜੂਡਾ ਨਵੀਂ ਸੰਸਦ ਵਿੱਚ ਸੀਟਾਂ ਜਿੱਤਣ ਵਾਲੀਆਂ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਰਾਸ਼ਟਰਪਤੀ ਮਹਿਲ ਦੇ ਵਿੱਚ ਸਲਾਹ ਮਸ਼ਵਰਾ ਕਰ ਰਹੇ ਨੇ। ਪੋਲੈਂਡ ਦੇ ਸੰਵਿਧਾਨ ਦੇ ਮੁਤਾਬਕ ਸੇਜਮ ਅਤੇ ਸੈਨੇਟ ਦਾ ਪਹਿਲਾ ਸੈਸ਼ਨ ਰਾਸ਼ਟਰਪਤੀ ਵੱਲੋਂ ਚੋਣ ਦੇ 30 ਦਿਨਾਂ ਦੇ ਅੰਦਰ ਬੁਲਾਇਆ ਜਾਂਦਾ ਹੈ। ਇਸ ਦੇ ਮੁਤਾਬਕ ਮੌਜੂਦਾ ਸਰਕਾਰ ਨੂੰ 14 ਨਵੰਬਰ ਜਾਂ ਇਸ ਤੋਂ ਪਹਿਲਾਂ ਹੋਣ ਵਾਲੇ ਨਵੇਂ ਸੇਜਮ ਦੇ ਪਹਿਲੇ ਸੈਸ਼ਨ ਦੇ ਵਿੱਚ ਅਸਤੀਫਾ ਦੇ ਦੇਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਲਈ ਉਮੀਦਵਾਰ ਨਾਮਜ਼ਦ ਕਰਨ ਲਈ ਰਾਸ਼ਟਰਪਤੀ ਦੇ ਕੋਲ 14 ਦਿਨ ਹੁੰਦੇ ਨੇ। ਇੱਕ ਵਾਰ ਨਾਮਜ਼ਦ ਕੀਤੇ ਜਾਣ ਤੋਂ ਬਾਅਦ ਉਮੀਦਵਾਰ ਕੋਲ ਸੰਸਦ ਮੈਂਬਰਾਂ ਤੋਂ ਭਰੋਸੇ ਦਾ ਵੋਟ ਹਾਸਲ ਕਰਨ ਲਈ 14 ਦਿਨ ਹੁੰਦੇ ਨੇ। ਜੇਕਰ ਇਹ ਕੋਸ਼ਿਸ਼ ਅਸਫਲ ਹੋ ਜਾਂਦੀ ਹੈ ਤਾਂ ਫਿਰ ਸੰਸਦ ਪ੍ਰਧਾਨ ਮੰਤਰੀ ਲਈ ਆਪਣਾ ਉਮੀਦਵਾਰ ਚੁਣਦੀ ਹੈ। ਚੀਨੀ ਵਿਮਨ ਹਾਕੀ ਟੀਮ ਰਾਂਚੀ ਦੇ ਬਿਰਸਾ ਮੁੰਡਾ ਹਵਾਈ ਅੱਡੇ ਉੱਤੇ ਪਹੁੰਚ ਗਈ ਹੈ। ਹਾਕੀ ਪ੍ਰਸ਼ੰਸਕਾਂ ਦੇ ਵਿੱਚ ਇਸ ਦਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਰਾਂਚੀ ਦੇ ਵਿੱਚ ਵਿਮਨ ਏਸ਼ੀਅਨ ਚੈਂਪੀਅਨਜ਼ ਟਰਾਫੀ ਦੀ ਸ਼ਾਨਦਾਰ ਸ਼ੁਰੂਆਤ ਲਈ ਟੀਮ ਦਾ ਨਿੱਘਾ ਸਵਾਗਤ ਕੀਤਾ ਗਿਆ। ਹਾਕੀ ਦੇ ਮੈਚ 27 ਅਕਤੂਬਰ ਤੋਂ 5 ਨਵੰਬਰ ਤੱਕ ਰਾਂਚੀ ਦੇ ਮਾਰੰਗ ਗੋਮਕੇ ਜੈਪਾਲ ਸਿੰਘ ਐਸਟ੍ਰੋਟਰਫ ਹਾਕੀ ਸਟੇਡੀਅਮ ਦੇ ਵਿੱਚ ਖੇਡੇ ਜਾਣਗੇ, ਜਿਸ ਦੇ ਵਿੱਚ 6 ਟੀਮਾਂ ਹਿੱਸਾ ਲੈਣਗੀਆਂ। It's a fantastic welcome. Thank you so much for the nice gifts and the dance. It was fantastic. Thank you. And you find it successful for the tournament? Yes, it's a great welcome and it's good to be here. So we really appreciate this. China has already made it to the Paris Olympics. So the strategies are going to be different, or you'll go with the same approach? We have a different team here now, so we play to learn and grow. We've of course qualified, so our approach to this tournament will be different. But we're here to grow and learn and hopefully put together a good result. Most of the teams you have played with, frequently you play with. So which team do you think will be the biggest challenge? I think all of the teams. I think Korea, India and Japan will be very good teams. They still have to qualify, so they come here with a different goal, I think. So I think that those three teams are always very good. ਜਾਣਿਆਂ ਦੀ ਕੋਈ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਇਜ਼ਰਾਈਲ ਅਤੇ ਹਮਾਸ ਦੇ ਵਿੱਚ ਜੰਗ 19ਵੇਂ ਦਿਨ ਵੀ ਜਾਰੀ। ਗਾਜ਼ਾ ਦੀਆਂ ਇਮਾਰਤਾਂ ਮਲਬੇ ਦੇ ਵਿੱਚ ਹੋਈਆਂ ਤਬਦੀਲ। ਇਜ਼ਰਾਈਲ ਨੇ ਤੇਜ਼ ਕੀਤੇ ਹਵਾਈ ਹਮਲੇ। ਹਮਾਸ ਦੀ ਕੈਦ ਵਿੱਚੋਂ ਛੁੱਟ ਕੇ ਆਈ ਇਜ਼ਰਾਈਲੀ ਨਾਗਰਿਕ ਨੇ ਬਿਆਨ ਕੀਤਾ ਦਰਦ, ਕਿਹਾ ਸੁਰੰਗ ਦੇ ਵਿੱਚ ਬਤੀਤ ਕੀਤੀ ਨਰਕ ਭਰੀ ਜ਼ਿੰਦਗੀ। ਆਈਸਲੈਂਡ ਦੀ ਪ੍ਰਧਾਨ ਮੰਤਰੀ ਸਮੇਤ ਦੇਸ਼ ਦੀਆਂ ਔਰਤਾਂ ਗਈਆਂ ਹੜਤਾਲ ਉੱਤੇ। ਲਿੰਗ ਅਤੇ ਤਨਖਾਹ ਸਮਾਨਤਾ ਦੀ ਮੰਗ ਲਈ ਚੁੱਕਿਆ ਵੱਡਾ ਕਦਮ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।